राज जोग तख्त दियन गुरु रामदास। प्रथमे नानक चंद जगत भयो आनंद।
अपने सवैया बड़ा खिलारा पाउंदा है, एक परचोल करके सामने रखना है जी। किसी परचोल की कताई चीज मिले फिर भी वो ना एक्सेप्ट करे, भाई अपनी बदकिस्मती परचोल करनी तो औखी है। किसी के स्टडी करन दा अजकल मनुख को समान है, साधन है समान है। पहले समा सी पूर्ण साधन नहीं सा, लोगों को समा बहुत होता सी। आज वहां बच्चियां ने सिर ते पढ़ाइयां का बर्डन नहीं सी, जवान मनुख विच दौलत कमान दा उपराला दौड़ नहीं सी। पिता जिस दुकान ते बैठा है उन्हें तो बाद पुत्र ने वो दुकान दी गद्दी संभाल लेनी है। पिता ने सारी जिंदगी खेती बाड़ी की थी, उन्हें तो बाद वो सही हाल दा मुठा बच्चे ने फड़ लेना है। पर आज दो है व्यापार दी दुनिया में मन को बिजी है, पढ़ाई दी दुनिया में बच्चे बिजी ने समझ अगे साधन नहीं था, हम साधन है। उदो कंप्यूटर नहीं सन स्टडी करने वास्ते, हम पलों च तुहाडे सामने सारी चीज खोल के कंप्यूटर रख देता है, हम साधन है। पर समा नहीं, उदो समा सी साधन नहीं सन। पर दोनों ही मनुख दियां मजबूरियां ने, उदो साधन नहीं सन मजबूर, आज समा नहीं मजबूर। पर इस मजबूरी का हल जे गुरु कर दे, पड़चोल करके स्टडी करके ही तुहाडे सामने रख दे, ते असीं उहदे ते भी विश्वास ना करिए ते फिर आज वाला शब्द एक पड़चोल है, एक कीर्ति किताई इतिहासक सच्चाई तुहाडे सामने रखदा है। इन्दे लफ्ज़ विचार वाले रात वेल किसी संकेतक लफ्ज़ होंदे हुण इत्थे लफ्ज़ में राज जोग तखत दीन गुरु रामदास, राज जोग दा ये दूजा नाम है मेरी पीरी। मेरी पीरी नूं ही बदल में शब्द विच राज जोग आख देंगे, जोग पीरी राज मेरी, मेरी पीरी दा तख्त। हुण तक ते असीं समझदे हां वी गुरु हरगोबिंद साहब ने मेरी पीरी दा तख्त कायम कीता, तां गुरु रामदास साहब नूं कीड़ा मिलिया। वो भी मेरी पीरी दा तख्त है, बल्कि मैं इस संबंध बहुत पिछोकड़ विच नहीं जाना चाहता, क्योंकि एक अकाल पुरख नूं मुखातब करके संखेप विच उत्थे पहुंचा। अकाल पुरख नूं मुखातब करके गुरु ने आख दिता राज मैं जो राज, जोग मैं जोग। वो राजा भी है वो जोग भी है, राजन में राजा तू कही है, जोगन में जोग। वो राजा जोगी है, राजा इसलिए क्योंकि उनका हुक्म चलता है, राज कहते ही उसमें जिंदा हुक्म चलता हो, जिंदा हुक्म ना चले वो राजा कहता है। क्या सुल्तान सलाम भी होना, वो कहता सुल्तान है जिन कोई सलाम ही नहीं करता, बैठा तख्त है कोई सलाम ही नहीं करता, कोई देखना भी पसंद नहीं करता।
ਉਹ ਮਾਲਕ ਜਿਹੜਾ ਉਹਦਾ ਹੁਕਮ ਚੱਲਦਾ, ਇਸ ਲਈ ਉਹ ਰਾਜਾ ਹੈ। ਸਾਰੇ ਸੰਸਾਰ ਤੇ ਉਹਦਾ ਹੁਕਮ ਚੱਲ ਰਿਹਾ ਹੈ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਇਸ ਲਈ ਉਹ ਰਾਜਾ ਹੈ। ਪਰ ਕਿਹੜੀ ਅਜੀਬ ਗੱਲ ਹੈ, ਸਾਰਿਆਂ ਦੇ ਵਿੱਚ ਵਸਦਾ ਹੋਇਆ ਉਹ ਨਿਰਲੇਪ ਹੈ, ਨਿਰਲੇਪ ਹੋਣ ਦਾ ਪੱਤਰ ਹੈ ਜੋਗੀ ਤਿਆਗੀ। ਸਭ ਕੇ ਬਾਅਦ ਸਭੇ ਤੇ ਬਾਹਰ ਗੁਰਬਾਣੀ ਹਰ ਚੀਜ਼ ਦਾ ਜਵਾਬ ਹੈ। ਸਭ ਕੇ ਬਾਅਦ ਸਭੇ ਤੇ ਬਾਹਰ ਜੋਗੀ ਵੀ ਹੈ, ਬਾਹਰ ਉਸੇ ਜੋਗੀ ਉਸੇ ਨੂੰ ਆਖਦੇ ਜਿਹੜਾ ਘਰ ਬਾਰ ਛੱਡ ਕੇ ਬਾਹਰ ਚਲਾ ਜਾਂਦਾ, ਉਹ ਰਾਜਾ ਵੀ ਹੈ, ਜੋਗੀ ਵੀ, ਉਹਦਾ ਹੁਕਮ ਵੀ ਚੱਲਦਾ। ਇਸ ਲਈ ਰਾਜ ਯੋਗ ਦਾ ਮੀਰੀ ਪੀੜ੍ਹੀ ਦਾ ਤਖਤ ਅਕਾਲ ਪੁਰਖ ਦਾ ਹੈ, ਇਸੇ ਲਈ ਇਹਦਾ ਨਾਮ ਅਸੀਂ ਅਕਾਲ ਤਖਤ ਕਹਿੰਦੇ ਹਾਂ, ਅਕਾਲ ਪੁਰਖ ਦਾ ਹੈ, ਕਿਸੇ ਮਨੁੱਖ ਦਾ ਨਹੀਂ। ਉੱਥੇ ਕਿਸੇ ਮਨੁੱਖ ਦਾ ਹੁਕਮ ਨਹੀਂ ਚੱਲਦਾ, ਉੱਥੇ ਕਿਸੇ ਮਨੁੱਖ ਦੇ ਹੁਕਮਨਾਮੇ ਨਹੀਂ ਚੱਲਦੇ, ਅਕਾਲ ਹੈ, ਉਹਦਾ ਹੁਕਮ ਚੱਲਦਾ ਹੈ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਉਹ ਤਖਤ ਉਹਦੇ ਕੋਲ ਹੈ। ਕਿਹੜੀ ਅਜੀਬ ਗੱਲ ਹੈ, ਹੁਣ ਮੈਂ ਥੋੜ੍ਹਾ ਜਿਹਾ ਅੱਗੇ ਵਧਣਾ ਚਾਹੁੰਦਾ ਇਸ ਸ਼ਬਦ ਵੱਲ, ਕਿਉਂਕਿ ਉਹ ਅਦੇਖ ਹੈ, ਨਿਰਗੁਣ ਹੈ। ਜਦੋਂ ਉਹਨੇ ਸਰਗੁਣ ਰੂਪ ਧਾਰਨ ਕੀਤਾ, ਜੋਤ ਰੂਪ ਹਰ ਆਪ, ਸਾਰਾ ਕੁਛ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਜੋਤ ਰੂਪ ਹਰ ਆਪ, ਜਦੋਂ ਸਰਗੁਣ ਬਣਦਾ ਤੇ ਪਹਿਲਾਂ ਉਹ ਆਪਦਾ ਨਾਂ ਨਾਨਕ ਕਹਾਉਂਦਾ, ਜੋਤ ਰੂਪ ਹਰ ਆਪ ਗੁਰੂ ਨਾਨਕ ਹੈ ਬਾਣੀ। ਇੱਥੇ ਵੀ ਆ ਗਿਆ, ਇਸ ਰਵੱਈਏ ਵਿੱਚ ਵੀ ਆ ਗਿਆ, ਪ੍ਰਥਮੇ ਨਾਨਕ ਚਰਨ, ਸਭ ਤੋਂ ਪ੍ਰਥਮ ਦਾ ਮਤਲਬ ਪਹਿਲਾਂ, ਸਭ ਤੋਂ ਪਹਿਲਾਂ ਸਰਗੁਣ ਸਰੂਪ ਵਿੱਚ ਉਹ ਮੇਰੀ ਪੇਰੀ ਦਾ ਤਖਤ ਨਾਨਕ ਚੰਦ ਨੂੰ ਸੌਂਪਿਆ ਗਿਆ। ਇਸੇ ਲਈ ਨਾਨਕ ਚੰਦ ਨੇ ਇੱਕ ਲਫ਼ਜ਼ ਕਹੇ, ਇਹ ਤਖਤ ਮੇਰਾ ਨਹੀਂ, ਮੇਰੇ ਕੋਲ ਤਾਂ ਕਿਸੇ ਕੋਲੋਂ ਆਇਆ ਹੈ, ਹੁਕਮ ਹੁੰਦਾ ਜਿਹੜਾ ਉਹ ਸੰਵਿਧਾਨ ਹੈ ਉਹ ਹੁੰਦਾ ਹੈ, ਮੇਰੇ ਕੋਲ ਤਾਂ ਆਇਆ ਹੈ। ਇਸੇ ਲਈ ਕਹਿ ਤਾ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀਗੇ ਅੰਗਰੇਜ਼ਾਂ, ਇਹ ਤਖਤ ਹੁੰਦਾ ਮੇਰੇ ਕੋਲ ਤਾਂ ਆਇਆ ਹੈ। ਪ੍ਰਥਮੇ ਨਾਨਕ ਚੰਦ, ਹੁਣ ਲਫ਼ਜ਼ ਬੜੇ ਖੂਬਸੂਰਤ ਨੇ, ਜਿਹਦੇ ਆਉਣ ਨਾਲ ਜਦੋਂ ਧਰਤੀ ਤੇ ਸੰਸਾਰ ਤੇ ਅਕਾਲ ਤਖਤ ਆ ਗਿਆ, ਉਹਦਾ ਹੁਕਮ ਆ ਗਿਆ, ਬਾਣੀ ਆ ਗਈ, ਸੰਸਾਰ ਉਸ ਬਾਣੀ ਦੇ ਘੇਰੇ, ਉਸ ਬਾਣੀ ਦੀ ਰੋਸ਼ਨੀ ਵਿੱਚ ਆ ਕੇ ਅਨੰਦੋ ਅਨੰਦ ਘਣਾ ਹੋ ਗਿਆ। ਪ੍ਰਥਮੇ ਨਾਨਕ ਚੰਦ, ਜਗਤ ਭਇਓ ਆਨੰਦ, ਗੁਰੂ ਨਾਨਕ ਦੇ ਤਖਤ ਮਿਲਣ ਨਾਲ, ਗੁਰੂ ਨਾਨਕ ਨੂੰ ਤਖਤ ਮਿਲਣ ਨਾਲ ਸੰਸਾਰ ਅੰਦਰ ਖੁਸ਼ੀ ਹੋ ਗਈ। ਭਾਈ ਗੁਰਦਾਸ ਜੀ ਨੇ ਵੀ ਇਸੇ ਲਈ ਕਹਿ ਦਿੱਤਾ, ਭਇਆ ਆਨੰਦ ਜਗਤ ਵਿੱਚ ਕਲ ਧਾਰਨ ਗੁਰੂ ਨਾਨਕ ਆਇਆ, ਭਾਈ ਗੁਰਦਾਸ ਜੀ ਨੇ ਲਿਖ ਦਿੱਤਾ ਜਗਤ ਭਇਓ ਆਨੰਦ। ਕਿਉਂ? ਕਿਉਂਕਿ ਤਾਰਨ ਮਨੁੱਖ ਜਨ ਕੀਓ ਪ੍ਰਗਾਸ, ਮਨੁੱਖਤਾ ਦੇ ਉਧਾਰ ਵਾਸਤੇ ਹੀ ਗੁਰੂ ਨਾਨਕ ਨੇ ਜਾਮਾ ਧਾਰਨ ਕੀਤਾ, ਅਕਾਲ ਪੁਰਖ ਨੇ ਜਾਮਾ ਧਾਰਨ ਕੀਤਾ। ਤਾਰਨ ਮਨੁੱਖ ਜਨ ਕੀਓ ਪ੍ਰਗਾਸ, ਹੁਣ ਉਹ ਤਖਤ ਅੱਗੇ ਚੱਲਿਆ ਮੇਰੀ ਪੀੜ੍ਹੀ ਦਾ, ਅਕਾਲ ਦਾ, ਰਾਜਯੋਗ ਦਾ ਅੱਗੇ ਚੱਲਿਆ। ਗੁਰ ਅੰਗਦ ਦੀਓ ਨਿਧਾਨ ਖਜ਼ਾਨਾ, ਜਦੋਂ ਅਗਲੇ ਰਾਜੇ ਕੋਲ ਰਾਜ ਜਾਂਦਾ, ਉਹ ਸਾਰੀਆਂ ਸ਼ਕਤੀਆਂ ਦੇ ਕੋਲ ਚਲੀਆਂ ਜਾਂਦੀਆਂ। ਗੁਰ ਅੰਗਦ ਦੀਓ ਨਿਧਾਨ ਖਜ਼ਾਨਾ, ਉਸ ਖਜ਼ਾਨੇ ਵਿੱਚ ਕੀ ਸੀ? ਦੁਨੀਆਂ ਦੇ ਪਦਾਰਥ ਨਹੀਂ, ਬਲਕਿ ਸਤ ਸੰਤੋਖ ਗਿਆਨ,
ਜਿਹੜਾ ਨਿਧਾਨ ਖਜ਼ਾਨਾ ਗੁਰੂ ਨਾਨਕ ਕੋਲੋਂ ਗੁਰੂ ਅੰਗਦ ਸਾਹਿਬ ਕੋਲ ਆਇਆ, ਉਸ ਖਜ਼ਾਨੇ ਵਿੱਚ ਸੀ ਸਤ ਸੰਤੋਖ ਗਿਆਨ। ਗੁਰੂ ਅੰਗਦ ਦਿਓ ਨਿਧਾਨ, ਸਤ ਸੰਤੋਖ ਗਿਆਨ ਉਹਦੇ ਕੋਲ ਆ ਗਿਆ। ਕਿਹੜੀ ਅਜੀਬ ਗੱਲ, ਅੱਗੇ ਆ ਦਿੱਤੀ ਉਸ ਸ਼ਕਤੀ ਨਾਲ, ਸੰਤ ਸੰਤੋਖ ਦੀ ਸ਼ਕਤੀ ਨਾਲ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਜਿੱਤ ਲਿਆ। ਕਿਉਂਕਿ ਅੱਗੇ ਵੀ ਬਾਬਾ ਜੀ ਕਬੀਰ ਜੀ ਦੇ ਸ਼ਬਦਾਂ ਵਿੱਚ ਵੀ ਆ ਚੁੱਕਾ ਹੈ ਕਿ ਜਦੋਂ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਜਿੱਤਣਾ ਹੈ ਉਦੋਂ ਸੱਤ ਸੰਤੋਖ ਗਿਆਨ ਨਾਲ ਜਿੱਤਣਾ ਹੈ। ਇੱਥੇ ਵੀ ਕਹਿ ਦਿੱਤਾ ਗੁਰ ਅੰਗਦ ਦਿਓ ਨਿਧਾਨ ਸੱਤ ਸੰਤੋਖ ਗਿਆਨ। ਫਿਰ ਹੋਇਆ ਕਿ ਪੰਚ ਭੂਤ ਵਸ ਕੀਨੇ ਕੀਏ, ਬੜਾ ਸਪਸ਼ਟ ਹੈ ਗੁਰਬਾਣੀ ਨੂੰ ਅਸੀਂ ਸਮਝੀਏ ਨਾ ਵੱਖਰੀ ਗੱਲ ਹੈ, ਪਰ ਜਿਸ ਦਿਨ ਗੁਰਬਾਣੀ ਨਾਲ ਜੁੜੀਏ ਕੋਈ ਪੜਦਾ ਕੋਈ ਉਹ ਇਹੋ ਇਤਿਹਾਸ ਹੈ ਇਸ ਤੋਂ ਵੀ ਕੱਲ ਗੱਲ ਲੈਣਾ। ਕਹਿਣ ਲੱਗੇ ਸਤ ਸੰਤੋਖ ਗਿਆਨ, ਉੱਥੇ ਬਾਬਾ ਕਬੀਰ ਜੀ ਨੇ ਵੀ ਆਖਿਆ ਸੀ ਸਤ ਸੰਤੋਖ ਲੈ ਲੜਨੇ ਲੱਗਾ ਤੋਰੇ ਦੋਏ ਦਰਵਾਜ਼ਾ, ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜੇ ਉਬੜ ਗੜ ਕੋ ਰਾਜਾ। ਇੱਥੇ ਵੀ ਇਹ ਕਹਿ ਦਿੱਤਾ ਜਦੋਂ ਸਤ ਸੰਤੋਖ ਗਿਆਨ ਦਾ ਖਜ਼ਾਨਾ ਸ਼ਕਤੀ ਮਿਲੀ ਤੇ ਹੋਇਆ ਕਿ ਪੰਚ ਭੂਤ ਵਸ ਕਿੰਨੋ ਧੀਏ, ਉਹ ਜਿਹੜੇ ਪੰਜ ਭੂਤ ਸਨ ਜਿਹੜੇ ਜੀਵਨ ਵਿੱਚ ਪ੍ਰਵੇਸ਼ ਕਰ ਚੁੱਕੇ ਸਨ। ਤੇ ਭੂਤ ਦਾ ਕੀ ਕੰਮ ਹੁੰਦਾ, ਘਰ ਵਿੱਚ ਫਸਾਦ ਪਾਈ ਜਾਣੇ ਤੁਸੀਂ ਨਾ ਨਾ ਪਤਾ ਹੀ ਨਾ ਲੱਗਣਾ ਇਹ ਫਸਾਦ ਕਿੰਦਾ ਪਾਇਆ ਹੋਇਆ। ਮੈਂ ਗੱਲ ਕੀਤੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸ਼ਬਦ ਸੀ ਕਿ ਐਬ ਗੁਣਾ ਜਿਹੜੇ ਨੇ ਉਹ ਗੈਬਾਨਾ ਨੇ, ਗੈਬਾਨਾ ਦਾ ਅਰਥ ਹੁੰਦਾ ਭੂਤ, ਗੈਬ ਰਹਿਣ ਵਾਲਾ ਜਿਹੜਾ ਸਾਹਮਣੇ ਦਿਸੇ ਨਾ ਕੰਮ ਕਰਦਾ, ਨੂੰ ਸੱਸ ਨੂੰ ਲੜਾਉਣਾ ਹੈ ਉਧਰੋਂ ਭੂਤ ਨੇ ਕੱਪੜੇ ਚੁੱਕੇ ਉਹਦੇ ਟਰੰਕ ਵਿੱਚ ਰੱਖ ਦਿੱਤੇ, ਲੜਾਈ ਪੈ ਗਈ ਝਗੜਾ ਪੈ ਗਿਆ, ਉਹਨੂੰ ਪਤਾ ਹੀ ਨਹੀਂ ਕਿਹਨੇ ਰੱਖੇ, ਉਹ ਕਹੀ ਜਾਂਦੀ ਮੈਂ ਨਹੀਂ ਰੱਖੇ। ਘਰ ਦੇ ਕਿਸੇ ਕੰਮ ਵਿੱਚ ਅੱਗ ਲੱਗ ਗਈ, ਇੱਕ ਦੂਜੇ ਨੂੰ ਉਲਾਂਭੇ ਦੇਈ ਜਾਂਦੇ ਨੇ, ਉਹ ਸਾਰੇ ਕਹੀ ਜਾਂਦੇ ਨੇ ਅਸੀਂ ਨਹੀਂ ਕੀਤਾ, ਉਹ ਗਏ ਬਣਨਾ। ਫਿਰ ਲੋਕਾਂ ਨੂੰ ਸ਼ੱਕ ਪੈਣ ਲੱਗ ਪੈਂਦਾ ਵੀ ਇਸ ਘਰ ਵਿੱਚ ਕੋਈ ਭੂਤ ਹੀ ਨਾ ਹੋਵੇ, ਇਹਦਾ ਮਤਲਬ ਜਿਹੜੀ ਚੀਜ਼ ਦਿਸੇ ਨਾ ਔਰ ਹੋ ਜਾਏ ਉਹ ਮਨੁੱਖ ਦਾ ਖਿਆਲ ਇੱਥੇ ਹੀ ਜਾਂਦਾ ਵੀ ਕੋਈ ਗੈਬਾਨਾ ਭੂਤ ਹੋਵੇਗਾ। ਅੱਜ ਦੀ ਸਾਡੀ ਜ਼ਿੰਦਗੀ ਵਾਲੇ ਵੇਖਿਓ ਜੋ ਕੁਝ ਹੋ ਰਿਹਾ ਅਸੀਂ ਜਾਣ ਕੇ ਕਰ ਰਹੇ, ਇੱਕ ਪਾਸੇ ਅਸੀਂ ਰੋਈ ਜਾਂਦੇ ਹਾਲ ਪਾਲੀਆਂ ਪਾਈ ਜਾਂਦੇ ਬਹੁਤ ਗਲਤ ਹੋ ਰਿਹਾ ਤੇ ਕੋਈ ਹੋਰ ਕਰ ਰਿਹਾ ਜਾਂ ਅਸੀਂ ਜਾਣ ਕੇ ਕਰ ਰਹੇ। ਇਹਦਾ ਮਤਲਬ ਕੋਈ ਗੈਬਾਨਾ ਬਣ ਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਕੋਈ ਭੂਤ ਬਣ ਕੇ ਸਾਡੇ ਅੰਦਰ ਪ੍ਰਵੇਸ਼ ਕਰ ਗਿਆ, ਉਸਨੂੰ ਅਸੀਂ ਪਛਾਣ ਨਹੀਂ ਰਹੇ। ਇੱਥੇ ਲਫ਼ਜ਼ ਵਰਤ ਦਿੱਤੇ, ਹਰ ਚੀਜ਼ ਨੂੰ ਸਮਝਣ ਦੀ ਲੋੜ ਹੈ, ਲਫ਼ਜ਼ ਵਰਤ ਦਿੱਤੇ। ਕਹਿਣ ਲੱਗੇ ਗੁਰੂ ਅੰਗਦ ਦਿਓ ਨਿਧਾਨ ਸਤ ਸੰਤੋਖ ਗਿਆਨ, ਪੰਚ ਭੂਤ ਵਸ ਕੀਏ ਜਮਤ ਨਹਿ ਤ੍ਰਾਸ। ਉਹਨੇ ਪੰਜ ਭੂਤਾਂ ਨੂੰ ਵੀ ਵਸ ਕਰ ਲਿਆ, ਹੁਣ ਤੇ ਮੌਤ ਦਾ ਡਰ ਵੀ ਨਹੀਂ, ਡਰ ਮੌਤ ਦਾ ਡਰ ਵੀ ਖਤਮ ਹੋ ਗਿਆ, ਜਮਤ ਨਹਿ ਤ੍ਰਾਸ। ਹੁਣ ਉਹ ਰਾਜ ਅੱਗੇ ਗਿਆ, ਕਿਹੜਾ ਹਿਸਟੋਰੀਕਲ ਸ਼ਬਦ ਹੈ, ਇਤਿਹਾਸ ਹੈ। ਉਹ ਖਜ਼ਾਨਾ ਅੱਗੇ ਗਿਆ ਕਿੱਥੇ, ਗੁਰੂ ਅਮਰ ਸਿੰਘ ਗੁਰੂ ਸ੍ਰੀ ਸਾਹਿਬ, ਹੁਣ ਪ੍ਰਥਮੇ ਨਾਨਕ ਚੰਦ ਤੋਂ ਸ਼ੁਰੂ ਹੋ ਕੇ ਗੁਰੂ ਅਮਰਦਾਸ ਸਾਹਿਬ ਤੱਕ ਆ ਗਏ, ਗੁਰ ਅਮਰ ਗੁਰੂ ਸ੍ਰੀ ਸਤ ਕਲਯੁਗ ਰਾਖੀ ਪਾਤਰ। ਅਖੇ ਉਹਨਾਂ ਨੇ ਆ ਕੇ ਉਹ ਚੰਗੇ ਕਰਮ ਖਿਲਾਰੇ, ਚੰਗੇ ਕਰਮਾਂ ਦਾ ਪ੍ਰਚਾਰ ਕੀਤਾ ਕਿ ਮਨੋ ਕਲਯੁਗ ਦੀ ਇੱਜ਼ਤ ਰੱਖ ਲਈ। ਹੁਣ ਸਾਰੇ ਲੋਕ ਆਖਦੇ ਸਨ ਕਲਯੁਗ ਮਾੜਾ ਹੁੰਦਾ ਹੈ, ਕਲਯੁਗ ਮਾੜਾ ਹੁੰਦਾ ਹੈ, ਕਲਯੁਗ ਜਿੱਥੇ ਗੁਣਾ ਹੋਣ ਜਿੱਥੇ ਝਗੜੇ ਹੋਣ ਉੱਥੇ ਕਲਯੁਗ ਮੰਨਿਆ ਜਾਂਦਾ, ਪਰ ਗੁਰੂ ਅਮਰਦਾਸ ਸਾਹਿਬ ਨੇ ਕਲਯੁਗ ਦੀ ਇੱਜ਼ਤ ਰੱਖ ਲਈ, ਉਹਦੇ ਵਿੱਚ ਚੰਗੇ ਕਰਮਾਂ ਦਾ ਪ੍ਰਵੇਸ਼ ਹੋ ਗਿਆ, ਇਹ ਉਹਦੀ ਇੱਜ਼ਤ ਰੱਖ। ਕਹਿਣ ਲੱਗੇ ਗੁਰੂ ਅਮਰ ਗੁਰੂ ਸ੍ਰੀ ਸਤ ਕਲਯੁਗ ਰਾਖੀ ਪਾਤ,
ਅਖੇ ਹਾਲਾਤ ਪੈਦਾ ਹੋ ਗਏ ਕਿ ਅਗਨ ਦੇਖਤ ਗਤ ਅਗਨ ਕਹਿੰਦੇ ਨੇ ਪਾਪਾਂ ਨੂੰ ਗੁਨਾਹਾਂ ਨੂੰ ਜਿਹੜੇ ਪਾਪ ਸਨ ਉਹ ਵੀ ਸਾਰੇ ਨਸ ਗਏ ਗੁਰੂ ਅਮਰਦਾਸ ਸਾਹਿਬ ਦੇ ਦਰਸ਼ਨ ਕਰਕੇ ਉਹ ਵੀ ਪਿੱਛੇ ਹਟ ਗਏ ਪਾਪ ਵੀ ਪਾਪ ਨਾ ਰਹੇ ਅਗਨ ਦੇਖਤ ਗਤ ਕਿਵੇਂ ਚਰਨ ਕਮਲ ਜਹਾਸ ਜਿਸ ਗੁਰੂ ਅਮਰਦਾਸ ਸਾਹਿਬ ਦੇ ਚਰਨ ਕਮਲਾਂ ਵਿੱਚ ਪਹੁੰਚਣ ਤੋਂ ਬਾਅਦ ਮਨੁੱਖ ਦੇ ਪਾਪ ਦੂਰ ਹੋ ਗਏ ਚੌਥੀ ਤੁਕ ਗੁਰੂ ਰਾਮਦਾਸ ਸਾਹਿਬ ਦਾ ਇਤਿਹਾਸ ਸ਼ੁਰੂ ਹੋ ਗਿਆ ਸਭ ਵਿਦ ਮਾਨਿਓ ਮਾਨ ਤਬ ਹੀ ਭਇਓ ਪ੍ਰਸੰਨ ਗੁਰੂ ਅਮਰਦਾਸ ਸਾਹਿਬ ਦਾ ਜਦੋਂ ਸਭ ਵਿਦ ਹਰ ਤਰੀਕੇ ਨਾਲ ਮਨ ਮੰਨ ਗਿਆ ਕਿ ਯੋਗ ਹੈ ਤਾਂ ਕੇਵਲ ਬਾਬਾ ਜੇਠਾ ਜੀ ਹੈ ਯੋਗ ਹੈ ਤਾਂ ਕੇਵਲ ਰਾਮਦਾਸ ਜੀ ਹੈ ਸਭ ਵਿਦ ਮਾਨਿਓ ਮਾਨ ਹਰ ਤਰ੍ਹਾਂ ਮਨ ਮੰਨ ਗਿਆ ਵਿਸ਼ਵਾਸ ਹੋ ਗਿਆ ਮਨ ਮੰਨਣ ਦਾ ਅਰਥ ਹੁੰਦਾ ਵਿਸ਼ਵਾਸ ਹੋ ਗਿਆ ਸਭ ਵਿਦ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ ਇੰਨੇ ਪ੍ਰਸੰਨ ਹੋਏ ਵੀ ਚਲੋ ਜੋ ਮੈਨੂੰ ਟਿਕਾਣਾ ਚਾਹੀਦਾ ਸੀ ਬੁਰਿਆਈ ਰੱਖਣ ਲਈ ਉਹ ਮਿਲ ਗਿਆ ਮੈਂ ਇੱਥੇ ਰੁਕਣਾ ਚਾਹੁੰਦਾ ਸੋਚਿਆ ਇਸ ਇਤਿਹਾਸ ਨੂੰ ਗੁਰਬਾਣੀ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਿੱਥੇ ਸਵਈਆ ਵਿੱਚ ਆਇਆ ਨਾ ਤੁਹਾਡੇ ਸਾਹਮਣੇ ਰੱਖ ਰਹੇ ਉੱਥੇ ਇਹ ਇਤਿਹਾਸ ਰਾਮ ਕਵੀ ਸਾਹਿਬ ਵਿੱਚ ਵੀ ਆਇਆ ਲੋ ਮੈਂ ਦੋਵਾਂ ਚੀਜ਼ਾਂ ਨੂੰ ਤੁਹਾਡੇ ਸਾਹਮਣੇ ਆਹਮੋ ਸਾਹਮਣੇ ਰੱਖ ਕੇ ਕੰਪੇਅਰ ਕਰਕੇ ਸਮਝਣਾ ਸਮਝਾਉਣਾ ਚਾਹੁੰਦਾ ਇਹ ਇਤਿਹਾਸ ਦਾ ਜ਼ਿਕਰ ਰਾਮ ਕਵੀ ਸਾਹਿਬ ਵਿੱਚ ਵੀ ਆਇਆ ਉੱਥੇ ਕੀ ਲਫ਼ਜ਼ ਕਹਿੰਦੇ ਨੇ ਸਤਿਗੁਰੂ ਪ੍ਰਤੱਖ ਹੁੰਦੇ ਉੱਥੇ ਵੀ ਰਾਜ ਲਫ਼ਜ਼ ਹੈ ਇਹਨੂੰ ਚੰਗੀ ਤਰ੍ਹਾਂ ਸੋਚਿਓ ਅਸੀਂ ਤੇ ਰਾਜ ਕਿਤੋਂ ਸ਼ੁਰੂ ਕਰ ਲਿਆ ਬਾਅਦ ਵਿੱਚ ਤੇ ਗੁਰੂ ਪਹਿਲਾਂ ਰਾਜ ਦੀ ਗੱਲ ਕਰ ਰਿਹਾ ਕਹਿੰਦਾ ਸਤਿਗੁਰੂ ਪ੍ਰਤੱਖ ਹੁੰਦੇ ਬਹਿਰਾਜ ਆਪ ਟਿਕਾਇਆ ਆਪਣੇ ਹੁੰਦਿਆਂ ਇਹ ਵੀ ਗੁਰੂ ਘਰ ਦੀ ਮਰਿਆਦਾ ਹੈ ਇੱਥੇ ਮਰਨ ਤੋਂ ਬਾਅਦ ਸਾਧਾ ਸੰਤਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਚੇਲੇ ਨਿਸ਼ਚਿਤ ਕਰਦੇ ਨੇ ਵੀ ਇਹਨੂੰ ਗੱਦੀ ਦੇ ਦਿਓ ਤੇ ਚੇਲੇ ਹੁੰਦੇ ਨੇ ਕਈ ਉਹ ਫਿਰ ਸਾਰੇ ਗੱਦੀ ਦੇ ਦਾਅਵੇਦਾਰ ਹੋ ਜਾਂਦੇ ਸ਼ਾਇਦ ਵੇਖ ਲਓ ਡੇਰੇ ਵਾਲੇ ਜਾ ਕੇ ਗੱਦੀ ਦੇ ਦਾਅਵੇਦਾਰ ਹੋ ਜਾਂਦੇ ਲੜਾਈਆਂ ਹੁੰਦੀਆਂ ਨੇ ਤਲਵਾਰਾਂ ਚੱਲਦੀਆਂ ਨੇ ਗੋਲੀਆਂ ਚੱਲਦੀਆਂ ਨੇ ਕੇਸ ਚੱਲਦੇ ਨੇ ਅਦਾਲਤਾਂ ਤੇ ਅਖੀਰ ਨੂੰ ਜਦੋਂ ਨਹੀਂ ਫੈਸਲਾ ਹੁੰਦਾ ਤੇ ਉਹ ਆਪਣੀ ਗੱਦੀ ਵੱਖਰੀ ਚਲਾ ਲੈਂਦਾ ਉਹ ਆਪਣੀ ਗੱਦੀ ਵੱਖਰੀ ਚਲਾ ਲੈਂਦਾ ਕਈ ਕਈ ਇੱਕ ਡੇਰੇ ਵਿੱਚੋਂ ਕਈ ਡੇਰੇ ਨਿਕਲ ਹੁੰਦੇ ਕਈ ਡੇਰੇ ਨਿਕਲ ਪਰ ਗੁਰੂ ਘਰ ਨੇ ਇੱਕ ਮਰਿਆਦਾ ਕਾਇਮ ਕੀਤੀ ਉਹ ਇਹ ਕਿ ਸਤਿਗੁਰੂ ਪ੍ਰਤੱਖ ਹੁੰਦੇ ਬੈਰਾਗ ਆਪ ਟਿਕਾਇਆ ਰਾਮਦਾਸ ਸੋਢੀ ਤਿਲਕ ਦੀ ਆ ਬੈਰਾਗ ਆਪ ਟਿਕਾਇਆ ਤੇ ਆਖ ਦਿੱਤਾ ਸਭ ਸਿੱਖ ਬੰਧਪ ਪੁੱਤ ਭਾਈ ਰਾਮਦਾਸ ਪੈ ਨਹੀਂ ਪਾਇਆ ਆਪ ਫੈਸਲਾ ਕੀਤਾ ਔਰ ਇਹ ਫੈਸਲਾ ਗੁਰੂ ਅਮਰਦਾਸ ਸਾਹਿਬ ਨੇ ਨਹੀਂ ਕੀਤਾ ਕੇਵਲ ਗੁਰੂ ਨਾਨਕ ਤੋਂ ਹੀ ਸ਼ੁਰੂ ਹੋ ਗਿਆ ਗੁਰੂ ਨਾਨਕ ਨੇ ਵੀ ਬਾਬੇ ਲੈਣੇ ਦਾ ਫੈਸਲਾ ਆਪ ਕੀਤਾ ਸਤਿਗੁਰੂ ਪ੍ਰਤੱਖ ਹੁੰਦੇ ਗੁਰੂ ਅੰਗਦ ਸਾਹਿਬ ਨੇ ਗੁਰੂ ਅਮਰਦਾਸ ਸਾਹਿਬ ਦਾ ਫੈਸਲਾ ਸਤਿਗੁਰੂ ਪ੍ਰਤੱਖ ਹੁੰਦੇ ਆਪ ਕੀਤਾ ਤੇ ਇੱਥੇ ਵੀ ਆ ਗਿਆ ਗੁਰੂ ਅਮਰਦਾਸ ਸਾਹਿਬ ਨੇ ਗੁਰੂ ਰਾਮਦਾਸ ਸਾਹਿਬ ਦਾ ਫੈਸਲਾ ਆਪ ਕੀਤਾ ਬਾਣੀ ਇਸ ਇਤਿਹਾਸ ਨੂੰ ਸਾਰੇ ਨੂੰ ਬੜੇ ਸਪਸ਼ਟ ਅੰਕਿਤ ਕਰਦੀ ਹੈ ਤਾਂ ਕਿ ਸਿੱਖੀ ਵਿੱਚ ਭੁਲੇਖਾ ਨਾ ਰਹਿ ਜਾਏ ਸਤਿਗੁਰੂ ਪ੍ਰਤੱਖ ਹੁੰਦੇ
बैराज आप टिकाया तुसी से सब सिख बंदत पुत भाई रामदास पहले पाए अगे जेड़ा हुक्म कीता वो भी बड़ा स्पष्ट कर देता हर पाया सतगुरु बोलिया जो मेरे रब नूं हरी नूं चंगा लगा ये फैसला होंदा सी गुरु अमरदास साहब कहते हैं फैसला मेरा नहीं जे फैसला अकाल तख्त दा है अकाल पुरख दा है कहने लगे हर पाया जो नूं चंगा लगा पाया दा मतलब होंदा चंगा लगा हर पाया सतगुरु बोल रहा सतगुरु तो केवल बोले कहना मैं तो सिर्फ बोल रहा हुक्म होंदा मर्जी होंगी पाया जो चंगा लगा हर पाया सतगुर बोलिया हर मिलिया पुरख सुदान जियो मेरे रब ने जी गल चे वेखिया कि यह पुरख सुदान मिल गया भाव रामदास तिलक दे दिता रामदास सोढ़ी तिलक दिया उन्हें इतने फिर रुकना चाहना बाणी बड़े भेत खुल गए तिलक टिक्का ये सारे लफ्ज इक्को ही टिक्का लाउना तिलक देना आपां उन्हूं जो पंजाबी दे होर लफ्ज विच वी वरतने कहने फलाने नूं टिक दिओ भाव उन्हूं निश्चित कर दिओ वी अज तों ये चीज साडी है अंडरलाइन कर दिओ तिलक लाउण दा मतलब ही हुंदा सी वी फैसला कर देना ਵੀ ਅੱਜ ਤੋਂ ਇਹ ਰਾਜਾ ਹੈ ਅੱਜ ਤੋਂ ਇਹ ਜ਼ਿੰਮੇਵਾਰ ਹੈ ਹੁਣ ਇੱਥੇ ਮੱਥੇ ਤੇ ਤਿਲਕ ਲਾਉਣ ਦਾ ਮਸਲਾ ਹੈ ਦੇਖੋ ਗੁਰਬਾਣੀ ਵਿੱਚੋਂ ਕਿਹੜੀ ਸਪਸ਼ਟ ਲਫ਼ਜ਼ ਨੇ ਕਹਿੰਦੇ ਰਾਮਦਾਸ ਸੋਢੀ ਤਿਲਕ ਦਿਆ ਕਿਹੜਾ ਤਿਲਕ ਦਿੱਤਾ ਅਗਲੀ ਹੁਣ ਲਾਈਨ ਪੜ੍ਹੋ ਗੁਰ ਸ਼ਬਦ ਸੱਚ ਨਿਸ਼ਾਨ ਜੀਓ गुरु शब्द रूपी जेड़ा सच निशान टिक्का सी ओ मत्थे ते भाग सुरत क्योंकि इतने होंगी उनके शब्द टिका दिता लो आ टिका जी रामदास सोढ़ी तिलक दिया गुरु शब्द सच निशान जियो मत समझियो कि किसी संदूर का टिका लाया ਮਤ ਸਮਝਿਓ ਕਿ ਕਿਸੇ ਕੇਸਰ ਦਾ ਟਿੱਕਾ ਲਾਇਆ ਸ਼ਬਦ ਜਿਹੜਾ ਉਹ ਮੱਥੇ ਵਿੱਚ ਪਈ ਹੋਈ ਮਤ ਮੱਥੇ ਵਿੱਚ ਪਈ ਹੋਈ ਸੂਰਤ ਵਿੱਚ ਟਿਕਾ ਦਿੱਤਾ ਉਹਨੂੰ ਟਿੱਕਾ ਲਾਇਆ ਬਾਣੀ ਦਾ ਫੈਸਲਾ ਮੇਰਾ ਨਹੀਂ ਮੈਂ ਇਸ ਲਈ ਕਈ ਵਾਰ ਅਰਜ਼ ਕਰਦਾ ਉਹ ਪੜ੍ਹਿਓ ਬਾਣੀ ਨੂੰ ਸਮਝੋ ਜੇ ਮੈਂ ਬਾਣੀ ਤੋਂ ਵੱਖਰੀ ਕੋਈ ਗੱਲ ਕਰਾਂ ਬੜੀ ਖੁਸ਼ੀ ਨਾਲ ਨਾ ਮਿਲਾਂ ਕਿਹੜੀ ਅਜੀਬ ਗੱਲ ਅਸੀਂ ਬਾਣੀ ਸਮਝਣ ਲਈ ਤਿਆਰ ਨਹੀਂ ਅਗਲੇ ਪਾਸੇ ਹੁਣ ਸੁਣੀ ਚੱਲਿਓ ਗੁਰ ਸ਼ਬਦ ਸੱਚ ਨਿਸ਼ਾਨ ਜੀ ਹੁਣ ਅੱਗੇ ਲਫ਼ਜ਼ ਨੇ ਸਤਿਗੁਰ ਪੁਰਖ ਜੇ ਬੋਲਿਆ ਉੱਥੇ ਹੈ ਹਰ ਪਾਇਆ ਸਤਿਗੁਰ ਬੋਲਿਆ ਉਹ ਕਹਿੰਦਾ ਗੁਰੂ ਆਖਦਾ ਮੈਂ ਨਹੀਂ ਮੇਰੇ ਮਾਲਕ ਨੂੰ ਜੋ ਪਾਇਆ ਮੈਂ ਉਹ ਬੋਲਿਆ ਤੇ ਇਸ ਲਾਈਨ ਵਿੱਚ ਹੈ ਸਤਿਗੁਰ ਪੁਰਖ ਜੇ ਬੋਲਿਆ ਜਿਹੜਾ ਸਤਿਗੁਰੂ ਬੋਲਿਆ ਜਿਹੜਾ ਫੈਸਲਾ ਗੁਰੂ ਨੇ ਕੀਤਾ ਵੀ ਆਹ ਤਿਲਕ ਲਾਉਣਾ ਹੈ ਇਹਨੂੰ ਤਿਲਕ ਲਾਉਣਾ ਹੈ ਕਹਿਣ ਲੱਗੇ ਗੁਰਸਿੱਖਾਂ ਮਨ ਲੈ ਰਚਾਇਆ ਜੀ ਉਹ ਫੈਸਲਾ ਬਣ ਦਾ ਸਤਿਗੁਰ ਪੁਰਖ ਜੀ ਬੋਲਿਆ ਗੁਰਸਿੱਖਾਂ ਮਨ ਲੈ ਰਚਾਇਆ ਜੀ ਉਹ ਰਹਿਤ ਰੁਕਿਓ ਇੱਕ ਹੋਰ ਬਸ ਮੇਰੇ ਮਨ ਵਿੱਚ ਪੈਦਾ ਹੋਇਆ ਮੈਂ ਸਮਝਾ ਕਰੂੰ ਤੋਂ ਸੰਕੋਚ ਨਹੀਂ ਕਰਾਂਗਾ ਸਤਿਗੁਰੂ ਬੋਲਿਆ ਇੱਕ ਵਾਰ ਅੱਜ ਤੋਂ ਲਗਭਗ 425 ਵਰ੍ਹਾ ਪਹਿਲਾਂ ਸਤਿਗੁਰੂ ਬੋਲੇ ਗੁਰੂ ਅਮਰਦਾਸ ਸਾਹਿਬ ਰਾਮਕਲੀ ਸਾਹਿਬ ਦੇ ਬੰਨ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਚੱਕਰ ਦੇ ਹੁਣ ਅਸੀਂ ਕਿੰਨੀ ਕੁ ਵਾਰ ਸੱਦ ਪੜ੍ਹਨੇ ਜੀ ਸੋਚਿਓ ਅਸੀਂ ਕਿੰਨੀ ਕੁ ਵਾਰ ਸੱਦ ਸਭ ਤਾਂ ਸਾਡੀ ਨਿਤਨੇਮ ਵਿੱਚ ਵੀ ਹੈ ਸਾਡੀ ਕਿੰਨੀ ਕੁ ਵਾਰ ਪੜ੍ਹਨੇ ਪਰ ਅੱਜ ਤੱਕ
ਕਿਸੇ ਨੇ ਗੁਰੂ ਰਾਮਦਾਸ ਗੁਰੂ ਅਮਰਦਾਸ ਸਾਹਿਬ ਦਾ ਬੋਲਿਆ ਹੋਇਆ ਉਹ ਫੈਸਲਾ ਰੱਦ ਨਹੀਂ ਕੀਤਾ ਅਸੀਂ ਪੜ੍ਹਦੇ ਵੀ ਨਹੀਂ ਫਿਰ ਵੀ ਮੰਨੀ ਜਾਂਦੇ ਆਮ ਨੂੰ ਤਾਂ ਮੇਰੇ ਕੋਲ ਪਤਾ ਵੀ ਨਹੀਂ ਹੋਣਾ ਰਾਮਕਲੀ ਸਾਹਿਬ ਬਾਣੀ ਵਿੱਚ ਕੀ ਕਿਉਂਕਿ ਮਰਿਆਦਾ ਜਦੋਂ ਕੋਈ ਸਰਾਣਾ ਕਰ ਜਾਂਦਾ ਉਦੋਂ ਮਰਿਆਦਾ ਪੁਰਸ਼ੋਤਮ ਹੁੰਦੇ ਹੋਏ ਉਹ ਸੱਦ ਪੜੀ ਬਸ ਇਸ ਤੋਂ ਜ਼ਿਆਦਾ ਪੜੀ ਕਿ ਜਿਹੜੇ ਸੰਗਤ ਵੀ ਬੈਠੇ ਹੁੰਦੇ ਉਹ ਵੀ ਬੇਧਿਆਨਾ ਹੀ ਬੈਠੀ ਹੁੰਦੀ ਵੀ ਸੱਦ ਬਾਣੀ ਪੜੀ ਜਾ ਰਹੀ ਬਸ ਜਿਨ੍ਹਾਂ ਨੂੰ ਪਤਾ ਵੀ ਨਹੀਂ 425 ਵਰਾ ਪਹਿਲਾਂ ਇਹ ਬਾਣੀ ਦਾ ਹੁਕਮ ਹੋਇਆ ਬੋਲਿਆ ਗੁਰੂ ਤੇ ਅਸੀਂ ਰਾਮਦਾਸ ਨੂੰ ਗੁਰੂ ਮੰਨ ਲਿਆ ਐਸਾ ਬਾਣੀ ਹੈ ਸਤਿਗੁਰ ਪੁਰਖ ਜੀ ਬੋਲਿਆ ਗੁਰਸਿੱਖਾਂ ਮੰਨ ਲਈ ਜਾਇ ਜੀ ਉਹਨਾਂ ਵਿੱਚੋਂ ਉਸ ਵਕਤ ਪੁੱਤਰ ਵੀ ਕੋਲ ਸਨ ਉਹਨਾਂ ਵਿੱਚੋਂ ਮੋਹਨ ਨਹੀਂ ਮੋਹਰੀ ਪੁੱਤ ਸਨਮੁਖ ਹੋਇਆ ਪੁੱਤਰ ਵੀ ਪੈਰੀ ਪਿਆ ਮੋਹਰੀ ਪੁੱਤ ਸਨਮੁਖ ਹੋਇਆ ਹੋਇਆ ਕਿ ਰਾਮਦਾਸ ਪੈਰੀ ਪਾਏ ਜੀ ਰਾਮਦਾਸ ਇਹਦਾ ਮਤਲਬ ਇੱਕ ਵਾਰ ਗੁਰੂ ਅਮਰਦਾਸ ਸਾਹਿਬ ਦਾ ਬਚਨ ਜਿਹੜਾ ਹੈ ਉਹ 425 ਵਰੇ ਵਿੱਚ ਵੀ ਸਫਲ ਹੈ ਇਫੈਕਟਿਵ ਹੈ ਕੋਈ ਉਹਨੂੰ ਰੱਦ ਨਹੀਂ ਕਰ ਸਕੇ ਉਸੇ ਮਰਿਆਦਾ ਨੂੰ ਕਾਇਮ ਰੱਖਦੇ ਹੋਇਆ ਕਿ ਸਤਿਗੁਰੂ ਪ੍ਰਤੱਖ ਹੁੰਦੇ ਮਹਿਲਾਜ ਆਪ ਟਿਕਾ ਆਪਣੀ ਮੌਜੂਦਗੀ ਵਿੱਚ ਅਗਲਾ ਗੁਰੂ ਸੰਭਾਲ ਉਸੇ ਮਰਿਆਦਾ ਨੂੰ ਕਾਇਮ ਰੱਖਦੇ ਹੋਇਆ ਗੁਰੂ ਦਸਮ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਿੰਘਾਸਨ ਦਿੱਤਾ ਰੁਕਿਓ ਤੁਹਾਡੇ ਨਾਲ ਮੇਰੀ ਕੋਈ ਗੱਲਾਂ ਨਹੀਂ ਦਿਨ ਮਨਾ ਰਹੇ ਮੈਨੂੰ ਸਮਾਂ ਹੈ ਜਿਹੜਾ ਵੀ ਅਸੀਂ ਬਣਾਈਏ ਉਹਦੇ ਵਿੱਚੋਂ ਕੁਝ ਲੱਭੀ ਉਸੇ ਮਰਿਆਦਾ ਨੂੰ ਕਾਇਮ ਰੱਖਦੇ ਹੋਇਆ ਗੁਰੂ ਦਸਮ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਆਪਣੀ ਮੌਜੂਦਗੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਕਿਸੇ ਮੋਰੀ ਮੋਹਣ ਦਾ ਕੋਈ ਕੰਫਿਊਜ਼ਨ ਨਹੀਂ ਹੋਇਆ ਔਰ ਹੈਰਾਨਗੀ ਦੀ ਗੱਲ ਇਹ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਤੱਕ ਗੁਰੂ ਅਰਜਨ ਪਾਤਸ਼ਾਹ ਜੀ ਤੱਕ ਤਾਂ 8 ਸਾਹਿਬਜ਼ਾਦੇ ਹੋਏ ਹੀ ਨੇ ਗਿਣ ਕੇ ਵੇਖ ਲਓ 8 ਤਾਂ ਹੋਏ ਨੇ ਸ੍ਰੀ ਚੰਦ ਲਕਸ਼ਮੀ ਦਾਸ ਦਾਤੂ ਦਾਸੂ ਮੋਹਣ ਮੋਹਰੀ ਤੇ ਉਸ ਤੋਂ ਬਾਅਦ 3 ਗੁਰੂ ਰਾਮਦਾਸ ਸਾਹਿਬ ਦੇ ਜਿਹਦੇ ਵਿੱਚੋਂ ਇੱਕ ਤਾਂ ਗੁਰੂ ਅਰਜਨ ਪਾਤਸ਼ਾਹ ਗੁਰਿਆਈ ਤੇ ਹੋਏ ਬਾਕੀ 2 ਸਾਹਿਬਜ਼ਾਦੇ ਜਿਹੜੇ ਨੇ ਉਹ ਹੈ ਮਹਾਦੇਵ ਤੇ ਪ੍ਰਿਥੀ ਚੰਦ ਹੋਏ ਨੇ ਉਹ 8 ਗੁਰੂ ਤਾਂ ਨਹੀਂ ਮੰਨੇ ਜਾ ਸਕਦੇ ਕੋਈ ਮੰਨਦਾ ਪ੍ਰਿਥੀ ਚੰਦ ਨੂੰ ਗੁਰੂ ਕੋਈ ਮੰਨਦਾ ਗੁਰੂ ਮਹਾਦੇਵ ਨੂੰ ਗੁਰੂ ਕੋਈ ਸ੍ਰੀ ਚੰਦ ਲਕਸ਼ਮੀ ਦਾਸ ਨੂੰ ਗੁਰੂ ਮੰਨਦਾ ਕੋਈ ਦਾਤੂ ਦਾਸ ਨੂੰ ਗੁਰੂ ਮੰਨਦਾ ਕੋਈ ਮੋਹਨ ਮੋਹਰੀ ਨੂੰ ਗੁਰੂ ਮੰਨਦਾ ਮੋਹਰੀ ਤਾਂ ਸਨਮੁਖ ਹੋਇਆ ਉਹਨੂੰ ਫਿਰ ਵੀ ਅਸੀਂ ਇੱਕ ਚੰਗਾ ਸਿੱਖ ਦੇ ਕੋਲ ਚੰਗਾ ਪੁੱਤਰ ਰੱਖ ਸਕਦੇ ਉਹਨੂੰ ਇਹ ਨਹੀਂ ਵੀ ਗੁਰੂ ਆਖ ਸਕਦੇ ਕਿਉਂ ਕਿਉਂਕਿ ਗੁਰੂ ਦਾ ਫੈਸਲਾ ਤੇ ਗੁਰੂ ਆਪ ਕਰ ਰਿਹਾ ਹਾਂ ਮੋਹਰੀ ਪੁੱਤ ਸਨਮੁਖ ਹੋਇਆ ਰਾਮਦਾਸ ਤਰੀ ਪਾਇਆ ਜੀ ਗੁਰੂ ਅਮਰਦਾਸ ਸਾਹਿਬ ਦਾ ਫੈਸਲਾ 425 ਵਰਾ ਪਹਿਲਾਂ ਬੋਲਿਆ ਹੋਇਆ ਜਿਹੜਾ ਸਾਡੇ ਨਾਲ ਰੋਜ਼ਾਨਾ ਜੀਵਨ ਨਾਲ ਸੰਬੰਧ ਵੀ ਨਹੀਂ ਰੱਖਦਾ ਉਸ ਫੈਸਲੇ ਨੂੰ ਕੋਈ ਰੱਦ ਨਹੀਂ ਕਰ ਸਕਦਾ ਨਾ ਕੀਤਾ ਹੈ ਤਾਂ ਕਿੱਡੀ ਅਜੀਬ ਗੱਲ ਹੈ ਗੁਰੂ ਦਸਮ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਫੈਸਲਾ ਉਸੇ ਮਰਿਆਦਾ ਅਨੁਸਾਰ ਆਪਣੀ ਮੌਜੂਦਗੀ ਵਿੱਚ ਕਰਦੇ ਨੇ ਤੇ ਕਿਹੜੀ ਅਜੀਬ ਗੱਲ ਹੈ ਗੁਰੂ ਦਸਮ ਪਾਤਸ਼ਾਹ ਜੀ ਦਾ ਫੈਸਲਾ ਇਹ ਵੀ ਨਹੀਂ ਵੀ ਅਸੀਂ ਕਦੀ ਸੁਣਿਆ ਨਾ ਹੋਵੇ ਆ ਰੋਜ਼ ਹੀ ਪੜ੍ਹ ਰਹੇ ਹਾਂ ਸਭ ਤਾਂ ਅਸੀਂ ਰੋਜ਼ ਪੜ੍ਹਦੇ ਹੀ ਨਹੀਂ ਆ ਗਿਆ ਭਈਆ ਕਾ ਕੀ ਬੱਚੇ ਦਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਉੱਥੇ ਹੁਕਮ ਹੈ ਤੇ ਸਭ ਸਿੱਖ ਬਹੁਤ ਬੰਦਾ ਪੁੱਤ ਭਾਈ ਰਾਮਦਾਸ ਪੈਰੀ ਪੈ ਜੀ ਉੱਥੇ ਹੁਕਮ ਹੈ ਸਤਿਗੁਰ ਪੁਰਖ ਨੇ ਬੋਲਿਆ ਗੁਰਸਿੱਖਾਂ ਮੰਨ ਲਈ ਵੀ ਜਾਏ ਜੀ
ਇੱਥੇ ਵੀ ਰੋਜ਼ ਪੈਸੇ ਤੇ ਰੋਜ਼ ਪੜ੍ਹ ਰਿਹਾ, ਸਭ ਸਿੱਖਣ ਕੋ ਹੁਕਮ ਹੈ। ਸਾਨੂੰ ਦਿਨ ਰਾਤ ਪਹਿਲਾਂ ਤੇ ਕੁਰਲਾਣਾ ਪੈਂਦਾ, ਉਹ ਭਲੇ ਤੁਹਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਉਹ ਤੁਹਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਕੀ ਸਾਨੂੰ ਇਸ ਗੱਲ ਤੇ ਯਕੀਨ ਕਿਉਂ ਨਹੀਂ ਆ ਰਿਹਾ? ਇੱਥੇ ਰੁਕਣਾ ਤੱਕ ਅਸੀਂ ਕੈਂਪ ਵੀ ਲਗਾਇਆ ਨਾ, ਇਹਦੇ ਵਿੱਚ ਬੱਚਿਆਂ ਲਈ ਕਿੱਥੇ ਵੀ ਰੱਖਿਆ ਵੀ ਅਸੀਂ ਕਮ ਸੇ ਕਮ ਬੱਚਿਆਂ ਨੂੰ ਇਹ ਸਮਝਾ ਸਕੀਏ ਕਿ ਤੁਹਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਅਮਰਦਾਸ ਸਾਹਿਬ ਦਾ ਇੱਕ ਵਾਰ ਬੋਲਿਆ ਹੋਇਆ ਸਵਾ 400 ਸਾਲ ਵਿੱਚ ਕੋਈ ਰੱਦ ਨਹੀਂ ਕਰ ਸਕਿਆ, ਔਰ ਹਾਲਾਂਕਿ ਕੋਈ ਕੋਈ ਪੜ੍ਹਦਾ ਵੀ ਨਹੀਂ, ਕੋਈ ਸੁਣਦਾ ਨਹੀਂ ਵੀ, ਤੇ ਜਿਹਨੂੰ ਅਸੀਂ ਹਰ ਰੋਜ਼ ਪੜ੍ਹ ਰਹੇ ਹਾਂ, ਦਿਨ 'ਚ ਚਾਰ ਚਾਰ ਵਾਰੀ ਪਰ ਜਿੱਥੇ ਜਾਂਦੇ ਹਾਂ ਜਿੱਥੇ ਅਰਦਾਸ ਹੁੰਦੀ ਉੱਥੇ ਪੜ੍ਹ ਰਹੇ ਹਾਂ, ਸਾਨੂੰ ਵਿਸ਼ਵਾਸ ਕਿਉਂ ਨਹੀਂ ਆ ਰਿਹਾ? ਇੱਕ ਗੱਲ ਤੇ ਵਿਸ਼ਵਾਸ ਕਰਿਓ, ਜੇ ਗੁਰੂ ਅਮਰਦਾਸ ਸਾਹਿਬ ਦਾ ਉਹ ਬਚਨ ਰਾਮਦਾਸ ਨੂੰ, ਬਾਬੇ ਜੇਠੇ ਨੂੰ, ਜਿਹੜਾ ਹਰਦਾਸ ਤਨੇ ਹੈ, ਹਰਦਾਸ ਤਨੇ ਤੋਂ ਭਾਵ ਹੈ ਹਰੀਦਾਸ ਦਾ ਪੁੱਤਰ, ਉਹਨਾਂ ਦੇ ਪਿਤਾ ਜੀ ਦਾ ਨਾਂ ਹਰੀਦਾਸ ਸੀ, ਰਾਮਦਾਸ ਗੁਰੂ ਹਰਦਾਸ ਤਨੇ, ਗੁਰੂ ਰਾਮਦਾਸ ਅਬਰ ਭਰੇ। ਜੇ ਹਰਦਾਸ ਤਨੇ ਰਾਮਦਾਸ ਨੂੰ ਅੱਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ ਵੀ ਉਹ ਸਾਡਾ ਗੁਰੂ ਨੇ, ਤੇ ਸਾਡੇ ਕੋਲ ਕੀ ਸ਼ਕਤੀ ਹੈ ਗੁਰੂ ਦਸਮ ਪਾਤਸ਼ਾਹ ਜੀ ਦੇ ਫੈਸਲੇ ਨੂੰ ਅਸੀਂ ਚੈਲੰਜ ਕਰੀਏ, ਤੇ ਕੋਈ ਕਰੇ ਤੇ ਬਰਾਬਰ ਹੋ ਦੂਜਾ ਗੁਰੂ ਬਿਠਾ ਦੇਵੇ, ਆਖੇ ਨਹੀਂ ਆ ਨਹੀਂ ਤੇਰਾ ਵੀ ਗੁਰੂ ਹੈ, ਕੋਈ ਮੋਹਰੀ ਨੂੰ, ਕੋਈ ਮੋਹਨ ਨੂੰ, ਕੋਈ ਪ੍ਰਿਥੀ ਚੰਦ ਨੂੰ, ਕੋਈ ਮਹਾਦੇਵ ਨੂੰ ਬਿਠਾ ਕੇ ਦਿਖਾਵੇ, ਤੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦੂਜਾ ਗੁਰੂ ਕਿਉਂ ਬਿਠਾਵੇ? ਸੋਚਣ ਵਾਲੀਆਂ ਗੱਲਾਂ ਨੇ, ਵਿਚਾਰਨ ਦੇ ਫੈਸਲੇ ਨੇ, ਔਰ ਜਿੰਨਾ ਚਿਰ ਦ੍ਰਿੜਤਾ ਨਾਲ ਅਸੀਂ ਇਹਨਾਂ ਫੈਸਲਿਆਂ 'ਤੇ ਪਹਿਰਾ ਨਹੀਂ ਦਿਆਂਗੇ, ਇਹ ਕੁਝ ਹੁੰਦਾ ਜਾਏਗਾ। ਗੁਰੂ ਦਸਮ ਪਾਤਸ਼ਾਹ ਜੀ ਦਾ ਬਚਨ ਅਸੀਂ ਨਹੀਂ ਵਿਚਾਰਨਾ, ਉਹ ਅਸੀਂ ਸਿੱਖ ਗੁਰੂ ਦਸਮ ਪਾਤਸ਼ਾਹ ਜੀ, ਔਰ ਇਹ ਗੱਲ ਸਪਸ਼ਟ ਕਰ ਦਿੱਤੀ ਇਸ ਸਵੱਈਏ ਨੇ ਕਿ ਰਾਜ ਜੋ ਮੇਰੀ ਪੀੜ੍ਹੀ ਦਾ ਤਖ਼ਤ ਮੇਰੇ ਅਕਾਲ ਪੁਰਖ ਦਾ ਹੈ, ਉਹ ਕਿਸ ਤਰ੍ਹਾਂ ਆ ਰਿਹਾ ਹੈ ਅਤੇ ਕਿਵੇਂ ਗੁਰੂ ਰਾਮਦਾਸ ਸਾਹਿਬ ਕੋਲ ਪੁੱਜਾ ਹੈ, ਉਸੇ ਗੱਲ ਦਾ ਵਰਣਨ ਹੈ ਇਸ ਸ਼ਬਦ ਵਿੱਚ, ਅਤੇ ਕਹਿੰਦੇ ਨੇ ਰਾਜ ਜੋਗ ਤਖਤ ਦੇਣ ਗੁਰੂ
ਸੁਆਮੀ ਦਾ ਜਨਮ ਦਿਹਾੜਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ ਤੇ ਇਹਦੇ ਵਿੱਚ ਸਾਨੂੰ ਪਤਾ ਹੋਵੇ ਅਸੀਂ ਕਿਸੇ ਦੀ ਮੁਹਤਾਜੀ ਨਹੀਂ ਕੱਢਣੀ। ਜੇ ਅਸੀਂ ਨਾਨਕ ਸ਼ਾਹੀ ਕੈਲੰਡਰ ਤੋਂ ਮੂੰਹ ਮੋੜਨੇ ਹਾਂ ਤੇ ਫਿਰ ਅਸੀਂ ਬਿਕਰਮੀ ਸਮਤ ਵਾਲੇ ਕੈਲੰਡਰ ਬ੍ਰਹਮਨਿਜ਼ਮ ਦੀ ਮਰਜ਼ੀ ਦੇ ਮੁਹਤਾਜ ਹੋ ਜਾਂਦੇ ਹਾਂ। ਤਦੋਂ ਸਾਨੂੰ ਉਹ ਗੁਰਪੁਰਬ ਦੀ ਤਾਰੀਖ ਦਿੰਦਾ ਹੈ। ਇਸ ਲਈ ਵਿਸ਼ਵਾਸ, ਸਿਦਕ, ਅਕੀਦਾ ਤੇ ਦਿਲ ਦੀ ਸਾਬਤ ਦਿਲੀ ਨਾਲ ਅਸੀਂ ਸ੍ਰੀ ਗੋਬਿੰਦ ਸਾਹਿਬ ਦੇ ਲੜ ਲੱਗਣਾ ਹੈ। ਇਸ ਲਈ ਮੈਂ ਫਿਰ ਅਰਜ਼ ਕਰਦੇ ਹਾਂ, ਇਸ ਅਸਥਾਨ 'ਤੇ ਕੋਈ ਕੁਝ ਵੀ ਸਮਝੇ, ਅਸੀਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ। ਅਸੀਂ ਹਰ ਇੱਕ ਚੀਜ਼, ਹਰ ਇੱਕ ਨਿਤਨੇਮ ਹੈ, ਭਾਵੇਂ ਸਾਡੀਆਂ ਰਹਿਰਾਸਾਂ ਨੇ, ਭਾਵੇਂ ਸਾਡੀਆਂ ਅਰਦਾਸਾਂ ਨੇ, ਜੋ ਕੁਝ ਹੈ ਉਹਨਾਂ ਉਹ ਸਾਰਾ ਕੁਝ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ ਵਿੱਚ ਹੈ। ਜੇ ਕਿਸੇ ਨੂੰ ਕੋਈ ਸ਼ੰਕਾ ਹੋਵੇ, ਬੈਠ ਕੇ ਵਿਚਾਰ ਕਰ ਸਕਦਾ ਹੈ ਇਹਨਾਂ ਸ਼ਬਦਾਂ ਨਾਲ। ਕੁਆਂ ਦਾ ਜਾਜੇ ਖਾਂ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।